So hello students, welcome again in this online learning platform. So today we will discuss more in detail about the nuclear chain reaction. So jis tarah ki kal apan discuss kita si ki kis tarah jada nuclear reactor de vich apan jada ya how we can generate a huge amount of energy with the help of this neutrons. And aaj assi discuss karange ki jada chain reaction ho reha hai nuclear reactor de vich वो किस तरह जड़ा हो रहा है, किन्निया टाइप्स है उस चेन रिएक्शन दिया, एंड हाउ वी कैन कंट्रोल दिस न्यूक्लियर चेन रिएक्शन कि आप जड़ा है वो चेन रिएक्शन नू किस तरह कंट्रोल करके जड़ी एनर्जी जड़ी लिबरेट हो रही है उन्हें अगर प्रॉपर वे दे नाल किस तरह यूटिलाइज कर सकते हैं. सो गल करते हैं. सो आज सो लुक एट दिस इक्वेशन. सो हेयर यू कैन सी दैट दिस न्यूट्रॉन इट इज बीइंग स्ट्राइकिंग विद दिस यूरेनियम 92-235 atom, and you can see that here it is the formation of compound nucleus. So jis tarah apan kal discuss gal kiti si ede vich detail de vich ki kis tarah jehdi oh binding energy jehdi hai oh required hundi hai ek koi minimum chahidi hai in order to break that particular atom. And so once this uranium 236 it is goes in the excited states, so it further breaks up into two smaller fission fragments like baryon and krypton, and along with that three neutrons which are becoming out of that reaction. And this is the interaction of one neutron with one uranium atom, and along with that so 200 mega electron volt energy it is being liberated. So you can also look from this figure ki neutron jada hai uranium 235 ya jada sada apan natural uranium jada hai. सो ये अपना कला यूरेनियम 235 भी नहीं लेंगे. सो बेसिकली वी टेक ए मिक्सचर ऑफ 235 एंड 238 यूरेनियम, ठीक है ना. सो उस केस जिहड़ा है वो ब्रेक्स अप हो के 200 मेगा इलेक्ट्रॉन वोल्ट जिहड़ी आ एनर्जी जनरेट कर रहा है. सो अज असी गल करांगे कि जिहड़ियां किस किन्नियां टाइप्स जिहड़ियां है न्यूक्लियर फिशन रिएक्शन दियां. सो फर्स्ट वी विल डिस्कस अनकंट्रोल्ड न्यूक्लियर चेन रिएक्शन. सो अनकंट्रोल्ड का मतलब वो वाला चेन रिएक्शन जिन्हों आपां कंट्रोल नहीं कर सकते. सो फॉर एग्जाम्पल जिस तरह मैं कहा कि एक न्यूट्रॉन जिहड़ा आ सो उहदे तो तीन न्यूट्रॉन जिहड़े आ वह फॉर्म हो रहे हैं, ठीक है ना. सो फरदर वो तीन न्यूट्रॉन जिहड़ा आ अगे फिर तीन यूरेनियम के नाल इंटरैक्ट करेगा, एंड वो तीन यूरेनियम तो अगे हर एक दे विचों तीन न्यूट्रॉन निकलते हैं. सो आई विल एक्सप्लेन इन डिटेल इन द नैक्सट स्लाइड कि किस तरह जिहड़ा है ये मल्टीपल जिहड़ा है एनर्जी कितनी फास्ट होंदी है. सो द एनर्जी इज मल्टीप्लाई एवरी टाइम विद द मल्टीपल ऑफ थ्री. सो सैकेंड स्टैप के उत्ते जिहड़े वो तीन न्यूट्रॉन इंटरैक्ट करते हैं. सो हर एक दे विचों 200 मेगा इलेक्ट्रॉन वोल्ट एनर्जी निकल रही है. सो टोटल सैकेंड स्टैप के उत्ते 600 मेगा इलेक्ट्रॉन वोल्ट एनर्जी निकल रही है, ठीक है ना. सो दिस इज़ ए वेरी फास्ट प्रोसैस. सो एक न्यूट्रॉन तो जिहड़े आ अंदर मल्टीपल ऑफ न्यूट्रॉन जनरेट हो रहे हैं, तो जिहड़ा आ सो कुछ फ्रैक्शन ऑफ सैकेंड के विच ही साडे कोल इन्नी ज़्यादा एनर्जी जिहड़ी आ वह फॉर्म हो जाती है साडे रिएक्टर कोर के विच. एंड इट बिकम्स क्वाइट डिफिकल्ट कि आपां उन्नी एनर्जी नूं जिहड़ा आ जे सही तरीके दे नाल नहीं आपां उहनूं कंट्रोल कर पाते तो अवर जिहड़ा साडा न्यूक्लीयर रिएक्टर आ बस्ट भी कर सकता है. हुण दूसरी इस गल रिएक्शन दे विच जिहड़ा किहड़ा फैक्टर इंपोर्टेंट हैगा है दैट इज़ द मल्टीप्लीकेशन फैक्टर. सो इहदे उत्ते आपां अगले यूनिट दे विच डिटेल दे विच गल करांगे. सो दैट इज़ द मल्टीप्लीकेशन फैक्टर जिन्हों आपां के दे नाल भी कह दिंदे आ. सो वो मल्टीप्लीकेशन फैक्टर बेसिकली है कि नंबर ऑफ न्यूट्रॉन्स सो विच आर हिटिंग टू द नैक्सट यूरेनियम एटम डिवाइडेड बाय नंबर ऑफ न्यूट्रॉन्स विच आर बीइंग एमिटेड. हुण साडे कोल ये जिहड़ा फैक्टर आ जे आपां न्यूक्लियर नूं न्यूट्रॉन नूं कंट्रोल नहीं कर पाते सो उस केस दे विच दिस फैक्टर इट एक्सीड्स ग्रेटर दैन 1, ठीक है ना. सो साडे कोल जिहड़े न्यूट्रॉन फॉर्म हो रहे आ वो ज़्यादा है एज कंपेयर टू कि जिहड़े न्यूट्रॉन आपां कोर दे विच अबजॉर्ब हो रहे हैं, ठीक है. सो हाउ वी कैन कंट्रोल दिस मल्टीप्लीकेशन फैक्टर इन ऑर्डर टू कंट्रोल दिस चेन रिएक्शन. सो थोड़ा होर डिटेल दे विच आपां अनकंट्रोल्ड चेन रिएक्शन की गल करते हैं. नो इफ यू लुक एट दिस एटम सो दिस न्यूट्रॉन इट इज़ बीइंग इंटरैक्टेड विद दिस यूरेनियम न्यूक्लियाई. सो दिस is the compound nucleus which is being formed, and further this uranium it breaks up into two fission fragments baryon and krypton. So krypton jada hai so this is having 36 atomic number, and barium jada form ho reha hai which is having 56 atomic number. So ede naal jadi hai tin neutron nikal rahe hai plus
200 मेगा इलेक्ट्रॉन वोल्ट एनर्जी निकल रही है। हुण वो जिहड़े तीन न्यूट्रॉन आ, सो दीज आर दी थ्री न्यूट्रॉन्स विच आर बीइंग फॉर्मड। नो दीज थ्री न्यूट्रॉन अगेन दे विल इंटरैक्ट विद थ्री डिफरेंट यूरेनियम एटम। हुण साडे कोल कोर दे विच जिहड़े आपां यूरेनियम पैलेट्स जां जिहड़ा यूरेनियम फ्यूल रख्या हुंदा है, दैट इज़ वेरी मच लार्ज इन अमाउंट। ठीक है ना, आपां छोटियां छोटियां जिहड़ियां यूरेनियम दीयां पैलेट्स बना के एक आपां सिलेंडरिकल रॉड्स दे विच पाउंदे आ, फिर ओह रॉड्स नूं आपां पैरलल जिहड़ियां आ एक बड़े वड्डे चैंबर दे विच इनसर्ट करदे आ। सो वी हैव ए वेरी लार्ज अमाउंट ऑफ यूरेनियम फ्यूल। ठीक है ना, सो इसे तरह साडे कोल रिएक्टर कोर दे विच बहुत सारे यूरेनियम दे एटम जिहड़े आ प्रेजेंट हुंदे आ इन ऑर्डर टू कंटीन्यूअस चेन रिएक्शन। सो वो जिहड़े यूरेनियम एटम दे नाल जदों तीन न्यूट्रॉन इंटरैक्ट करनगे, वो फिर यूरेनियम नूं ब्रेक करनगे बेरियम ते क्रिप्टॉन दे विच, फिर हर एक यूरेनियम तो अगे फिर तीन न्यूट्रॉन जिहड़े आ निकल रहे आ। सो फॉर एग्जाम्पल इन द फस्ट प्रोसैस दीज थ्री न्यूट्रॉन्स आर बीइंग एमिटेड। ठीक है ना, सो उस तो अगली प्रोसैस दे विच तीन इत्थों फॉर्म हो गए, तीन जिहड़े आ उह इत्थों फॉर्म हो गए, तीन इत्थों फॉर्म हो गए। ठीक है ना, सो नाइन न्यूट्रॉन्स अगेन दे आर बीइंग एमिटेड। सो सैकेंड स्टैप दे विच साडे कोल नौ न्यूट्रॉन जिहड़े आ फॉर्म हो रहे आ। हुण एक हर एक न्यूट्रॉन जिहड़ा आ फिर यूरेनियम दे नाल इंटरैक्ट कर रहा है, यू कैन सी हेयर। सो इट इज़ अगेन इंटरैक्टिंग विद दिस यूरेनियम एंड इस स्टैप दे विच फिर जिहड़े आ साडे कोल एनर्जी लिबरेट हो रही आ। ठीक है ना, सो नाउ हेयर अगेन देयर इज़ फॉर्मेशन ऑफ 27 न्यूट्रॉन्स। सो अगले स्टैप दे विच साडे कोल 9 तों 27 न्यूट्रॉन जिहड़े आ ਉਹ ਫੋਰਮ ਹੋ ਗਏ ਆ। ਅਗੇਨ ਇਹ ਜਿਹੜੇ 27 ਨਿਊਟ੍ਰੋਨ ਆ ਉਹ ਫਿਰ ਅੱਗੇ ਯੂਰੇਨੀਅਮ ਐਟਮਸ ਦੇ ਨਾਲ ਇੰਟਰੈਕਟ ਕਰਨਗੇ, ਫਿਰ ਉਹ 81 ਨਿਊਟ੍ਰੋਨ ਬਣਨਗੇ ਉਹਦੇ ਤੋਂ। ਸੋ 81 ਤੋਂ ਫਿਰ ਜਿਹੜੇ ਆ ਅਗਲੇ ਸਟੈਪ ਦੇ ਵਿੱਚ 243 ਨਿਊਟ੍ਰੋਨ। ਹੁਣ ਤੁਸੀਂ ਇਹ ਤੋਂ ਅੰਦਾਜ਼ਾ ਲਗਾ ਸਕਦੇ ਆ ਕਿ ਕਿਸ ਤਰ੍ਹਾਂ ਜਿਹੜਾ ਨਿਊਟ੍ਰੋਨ ਦਾ ਨੰਬਰ ਆ ਉਹ ਸਾਡੇ ਰਿਐਕਸ਼ਨ ਪ੍ਰੋਸੈਸ ਦੇ ਵਿੱਚ ਜਾਂ ਕੋਰ ਦੇ ਵਿੱਚ ਨਿਊਟ੍ਰੋਨ ਦਾ ਨੰਬਰ ਬਹੁਤ ਛੇਤੀ ਦੇ ਨਾਲ ਵੱਧ ਰਿਹਾ ਆ। ਹੁਣ ਹਰ ਇੱਕ ਨਿਊਟ੍ਰੋਨ ਜਿਹੜਾ ਆ ਉਹ ਇੰਟਰੈਕਟ ਕਰ ਰਿਹਾ ਯੂਰੇਨੀਅਮ ਦੇ ਨਾਲ, ਅਤੇ ਹਰ ਸਟੈਪ ਦੇ ਵਿੱਚ 200 ਮੈਗਾ ਇਲੈਕਟ੍ਰੋਨ ਵੋਲਟ ਜਿਹੜੀ ਐਨਰਜੀ ਜਿਹੜੀ ਆ ਲਿਬਰੇਟ ਹੋ ਰਹੀ ਹੈ। ਸੋ ਇੱਕ ਸਟੈਪ ਦੇ ਉੱਤੇ ਇਹ ਆਉਂਦਾ ਹੈ ਕਿ ਬਹੁਤ ਸਾਰੀ ਜਿਹੜੀ ਐਨਰਜੀ ਆ ਉਹ ਫੋਰਮ ਹੋ ਜਾਂਦੀ ਆ ਐਂਡ ਇਟ ਇਜ਼ ਵੈਰੀ ਡਿਫੀਕਲਟ ਟੂ ਕੰਟਰੋਲ ਦਿਸ ਰਿਐਕਸ਼ਨ। ਸੋ ਫਾਰ ਐਗਜ਼ਾਮਪਲ ਜੇ ਆਪਾਂ ਇਸ ਰਿਐਕਸ਼ਨ ਨੂੰ ਕੰਟਰੋਲ ਨਹੀਂ ਕਰ ਪਾਉਂਦੇ ਤਾਂ ਸਾਡੇ ਜਿਹੜਾ ਇੰਨਾ ਉਹ ਰਿਐਕਸ਼ਨ ਰਿਐਕਟਰ ਬਰਸਟ ਕਰ ਸਕਦਾ ਹੈ ਜਾਂ ਹੋਰ ਵੀ ਡਿਸਟਰਕਸ਼ਨ ਹੋ ਸਕਦੀ ਆ। ਸੋ ਦੇਅਰ ਆਰ ਮੈਨੀ ਡਰਾਬੈਕਸ। ਠੀਕ ਹੈ ਨਾ, ਕਿ ਜੇ ਆਪਾਂ ਇਸ ਪ੍ਰੋਸੈਸ ਨੂੰ ਕੰਟਰੋਲ ਨਹੀਂ ਕਰ ਸਕਦੇ ਫਿਰ ਆਪਾਂ ਪ੍ਰੋਪਰ ਵੇ ਦੇ ਨਾਲ ਐਨਰਜੀ ਨੂੰ ਯੂਟੀਲਾਈਜ਼ ਨਹੀਂ ਕਰ ਪਾਉਂਦੇ। ਹੁਣ ਜਿਹੜੇ ਅਨਕੰਟਰੋਲਡ ਚੇਨ ਰਿਐਕਸ਼ਨ ਆ ਉਹ ਆਪਾਂ ਕਿੱਥੇ ਯੂਜ਼ ਕਰਦੇ ਹਾਂ, ਫਾਰ ਐਗਜ਼ਾਮਪਲ ਇਨ ਦੀ ਫੋਰਮੇਸ਼ਨ ਆਫ ਐਟਮ ਬੰਬ, ਨਿਊਟ੍ਰੋਨ ਬੰਬ ਜਿਹੜੇ ਆ ਉਹ ਬਣਾਉਣ ਦੇ ਵਿੱਚ ਆਪਾਂ ਅਨਕੰਟਰੋਲਡ ਰਿਐਕਸ਼ਨ ਜਿਹੜੀ ਆ ਉਹ ਲਗਾ ਦਿੰਦੇ ਹਾਂ। ਠੀਕ ਹੈ ਨਾ, ਸੋ ਫਾਰ ਐਗਜ਼ਾਮਪਲ ਜਿਸ ਤਰ੍ਹਾਂ ਜਿਹੜੇ ਜਪਾਨ ਦੇ ਉੱਤੇ ਲਿਟਲ ਬੋਆਏ ਜਿਹੜਾ ਆ ਬੰਬ ਸੁੱਟਿਆ ਸੀ ਨਿਊਟ੍ਰੋਨ ਬੰਬ, ਸੋ ਉਹਨੇ ਕੀ ਸੀ, ਸੋ ਦੈਟ ਇਜ਼ ਏ ਅਨਕੰਟਰੋਲਡ ਚੇਨ ਰਿਐਕਸ਼ਨ ਕਿ ਉਹ ਜਿਹੜਾ ਆ ਸਿੱਧਾ ਇੱਕ ਵਾਰੀ ਰਿਐਕਸ਼ਨ ਆਪਾਂ ਸ਼ੁਰੂ ਕਰਤਾ, ਫਰਦਰ ਜਿਹੜਾ ਉਹ ਰਿਐਕਸ਼ਨ ਆਪੇ ਅੱਗੇ ਮੂਵ ਕਰਦਾ ਰਹੇਗਾ ਅਤੇ ਦੇਅਰ ਇਜ਼ ਹਿਊਜ ਫੋਰਮੇਸ਼ਨ ਆਫ ਐਨਰਜੀ। ਸੋ ਜਿਹੜੀ ਇੰਨੀ ਕੁ ਜ਼ਿਆਦਾ ਐਨਰਜੀ ਜਿਹੜੀ ਫੋਰਮ ਹੋ ਗਈ ਸੀ, ਅਲੋਂਗ ਵਿਦ ਦੈਟ ਐਨਰਜੀ ਇਕੱਲੀ ਨਹੀਂ ਫੋਰਮ ਹੁੰਦੀ, ਸਾਡੇ ਕੋਲ ਜਿਹੜੇ ਰੇਡੀਓ ਐਕਟਿਵ ਐਟਮ ਜਿਹੜੇ ਹੈਗੇ ਆ ਨਿਊਟ੍ਰੋਨਸ ਜਿਹੜੇ ਆ ਉਹ ਵੀ ਫੋਰਮ ਹੋ ਜਾਂਦੇ ਆ। ਸੋ ਉਹ ਨਿਊਟ੍ਰੋਨ ਜਿਹੜੇ ਆ ਵਿਚ ਆਰ ਵੈਰੀ ਹਾਰਮਫੁਲ ਟੂ ਹਿਊਮਨ ਬੀਂਗਸ, ਸੋ ਜਿਹਦੇ ਕਰਕੇ ਜਿਹੜੇ ਜਪਾਨ ਦੇ ਲੋਕ ਆ ਉਹਨਾਂ ਨੂੰ ਜੈਨੈਟੀਕਲ ਡਿਸਆਰਡਰ ਜਿਹੜੇ ਆ ਉਹਨਾਂ ਦੇ ਵਿੱਚ ਹੋਣੇ ਸ਼ੁਰੂ ਹੋ ਗਏ ਸੀ। ਠੀਕ ਹੈ ਨਾ, ਸੋ ਇੱਕ ਇਹ ਜਿਹੜਾ ਰਿਐਕਸ਼ਨ ਪ੍ਰੋਸੈਸ ਆ ਇਹ ਇੱਕ ਪ੍ਰੋਪਰ ਕੰਟਰੋਲਡ ਵੇ ਦੇ ਨਾਲ ਇੱਕ ਪੋਸੀਬਲ ਹੈਗਾ ਆ। ਅੱਜ ਕੱਲ੍ਹ ਜਿਹੜੇ ਨਿਊਕਲੀਅਰ ਰਿਐਕਟਰ ਆ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਡਿਜ਼ਾਇਨ ਕੀਤੇ ਹੋਏ ਆ ਕਿ ਆਪਾਂ ਇਹਨਾਂ ਨੂੰ ਕੰਟਰੋਲ ਕਰ ਸਕਦੇ ਹਾਂ। ਠੀਕ ਹੈ ਨਾ, ਕਿਸੇ ਸਟੈਪ ਦੇ ਉੱਤੇ ਵੀ ਜੇ ਆਪਾਂ ਚਾਹੀਏ ਇਹਨਾਂ ਨੂੰ ਜਿੱਥੇ ਵੀ ਰੋਕਣਾ ਚਾਹੀਏ ਉੱਥੇ ਆਪਾਂ ਰੋਕ ਸਕਦੇ ਹਾਂ। ਸੋ ਟੈਕਨੋਲੋਜੀ ਇਜ਼ ਸੋ ਮੱਚ ਐਡਵਾਂਸਡ। ਸੋ ਦੂਸਰੀ ਗੱਲ ਆਪਾਂ ਕਰੀਏ ਕਿ ਹੁਣ ਜਿਹੜੇ ਅਨਕੰਟਰੋਲਡ ਜਿਹੜਾ ਨਿਊਟ੍ਰੋਨਸ ਸਾਡੇ ਕੋਲ ਬਹੁਤ ਸਾਰੇ ਬਣ ਰਹੇ ਆ, ਇਹਨਾਂ ਨੂੰ ਆਪਾਂ ਕੰਟਰੋਲ ਕਿਸ ਤਰ੍ਹਾਂ ਕਰ ਸਕਦੇ ਹਾਂ। ਠੀਕ ਹੈ ਨਾ, ਸੋ ਫਾਰ ਐਗਜ਼ਾਮਪਲ ਲੁੱਕ ਐਟ ਦਿਸ ਪ੍ਰੋਸੈਸ, ਇੱਕ ਨਿਊਟ੍ਰੋਨ ਜਦੋਂ ਯੂਰੇਨੀਅਮ ਦੇ ਨਾਲ ਇੰਟਰੈਕਟ ਕਰ ਰਿਹਾ, ਤਿੰਨ ਨਿਊਟ੍ਰੋਨ ਬਣ ਰਹੇ ਆ। ਠੀਕ ਹੈ ਨਾ, ਹੁਣ ਆਪਾਂ ਕੀ ਕਰਦੇ ਹਾਂ, ਸੋ ਦੇਰ ਇਜ਼ ਏ ਮੈਥਡ ਕਿ ਆਪਾਂ ਜਿਹੜੇ ਉਹਨਾਂ ਤਿੰਨ ਨਿਊਟ੍ਰੋਨ ਦੇ ਵਿੱਚੋਂ ਆ ਦੋ ਨਿਊਟ੍ਰੋਨ ਜਿਹੜੇ ਆ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਉਸ ਰਿਐਕਟਰ ਕੋਰ ਦੇ ਵਿੱਚੋਂ ਅਬਜ਼ਰਵ ਕਰਾ ਦਈਏ, ਕਿ ਜਾਂ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਗਾਇਬ ਕਰਾ ਦਈਏ ਕਿ ਅੱਗੇ ਜਿਹੜਾ ਨਿਊਟ੍ਰੋਨ ਆ ਉਹ ਇੱਕ ਹੀ ਨਿਊਟ੍ਰੋਨ ਜਿਹੜਾ ਅੱਗੇ ਮੂਵ ਕਰੇ। ਠੀਕ ਹੈ ਨਾ, ਸੋ ਯੂ ਕੈਨ ਸੀ ਦੈਟ ਓਨਲੀ ਵਨ ਨਿਊਟ੍ਰੋਨ ਵਿਚ ਇਜ਼ ਬੀਂਗ ਮੂਵਿੰਗ ਅਹੈਡ। ਠੀਕ ਹੈ ਨਾ, ਸੋ ਉਹ ਇੱਕ ਨਿਊਟ੍ਰੋਨ ਜਿਹੜਾ ਆ ਫਿਰ ਅੱਗੇ ਯੂਰੇਨੀਅਮ ਦੇ ਨਾਲ ਇੰਟਰੈਕਟ ਕਰੇਗਾ, ਫਿਰ ਤਿੰਨ ਨਿਊਟ੍ਰੋਨ ਜਿਹੜੇ ਬਣਨਗੇ ਉਹਨਾਂ ਦੇ ਵਿੱਚੋਂ ਫਿਰ ਦੋ ਨਿਊਟ੍ਰੋਨ ਜਿਹੜੇ ਆ ਦੇ ਆਰ ਅਬਜ਼ਰਵਡ ਐਚ ਈਚ ਸਟੈਪ, ਕਿ ਹਰ ਇੱਕ ਸਟੈਪ ਦੇ ਵਿੱਚ ਜਿਹੜੇ ਦੋ ਨਿਊਟ੍ਰੋਨ ਆ ਉਹ ਅਬਜ਼ਰਵ ਹੋ ਰਹੇ ਆ ਅਤੇ ਸਿਰਫ ਇੱਕ ਹੀ ਨਿਊਟ੍ਰੋਨ ਜਿਹੜਾ ਆ ਅੱਗੇ ਇੰਟਰੈਕਟ ਕਰ ਰਿਹਾ। ਹੁਣ ਇਸ ਕੇਸ ਦੇ ਵਿੱਚ ਤੁਸੀਂ ਦੇਖੋ ਕਿ ਹਰ ਸਟੈਪ ਦੇ ਵਿੱਚ ਜਿਹੜੀ ਆ ਐਨਰਜੀ ਇਜ਼ ਕੰਟਰੋਲਡ,
200 मेगा इलेक्ट्रॉन वोल्ट इत्थे बन रही है, 200 मेगा इलेक्ट्रॉन वोल्ट इत्थे बन रही है। सो थर्ड स्टेप दे विच भी जिहड़ी है 200 मेगा इलेक्ट्रॉन वोल्ट। सो इन्नी जिहड़ी एनर्जी बन रही है, सो इस एनर्जी नूं जिहड़ा कंट्रोल करना सौखा है एज कंपेयर टू कि जिथे अनकंट्रोल दे विच जिहड़ी आपां डिस्कस किया कि 3 दे मल्टीपल दे नाल एनर्जी जिहड़ी आ बहुत ज़्यादा जनरेट हो जाती है। ठीक है ना, सो दिस इज वन ऑफ द मैथड। ठीक है ना कि एक तरीके दे नाल आपां वो न्यूट्रॉन्स नूं जे आ ਅਬਜ਼ਰਵ ਕਰਾ ਦਈਏ ਉਸ ਨਿਊਟ੍ਰੋਨ ਕੋਰ ਦੇ ਵਿੱਚੋਂ, ਦੈਨ ਵੀ ਕੈਨ ਕੰਟਰੋਲ ਦਿਸ ਰਿਐਕਸ਼ਨ। ਸੋ ਇਸ ਕੇਸ ਦੇ ਵਿੱਚ ਮਲਟੀਪਲੀਕੇਸ਼ਨ ਫੈਕਟਰ ਤੁਸੀਂ ਦੇਖੋਗੇ ਕਿ ਜਿੰਨੇ ਨਿਊਟ੍ਰੋਨ ਜਿਹੜੇ ਆ ਸਾਡੇ ਸਟ੍ਰਾਈਕ ਕਰ ਰਹੇ ਆ ਉਨੇ ਨਿਊਟ੍ਰੋਨ ਅਮਿਟ ਹੋ ਰਹੇ ਆ। ਸੋ ਐਵਰੀ ਟਾਈਮ ਦੀ ਨੰਬਰ ਆਫ ਨਿਊਟ੍ਰੋਨਸ, ਸੋ ਇਨ ਦੀ ਨਿਊਟ੍ਰੋਨ ਨਿਊਕਲੀਅਰ ਕੋਰ ਦੇ ਵਿੱਚ ਜਿਹੜਾ ਨਿਊਟ੍ਰੋਨ ਦਾ ਨੰਬਰ ਆ ਇਟ ਇਜ਼ ਕੋਂਸਟੈਂਟ। ਕਿ ਜੇ ਅਸੀਂ ਉਹ ਨਿਊਟ੍ਰੋਨ ਦੇ ਨੰਬਰ ਨੂੰ ਕੋਂਸਟੈਂਟ ਰੱਖਣ ਦੇ ਵਿੱਚ ਸਕਸੈਸਫੁਲ ਹੋ ਗਏ, ਫਿਰ ਜਿਹੜਾ ਆਪਾਂ ਉਹ ਵਾਲਾ ਰਿਐਕਸ਼ਨ ਆ ਉਹਨੂੰ ਬਹੁਤ ਟਾਈਮ ਤੱਕ ਅੱਗੇ ਕੰਟੀਨਿਊਸ ਚੇਨ ਪ੍ਰੋਸੈਸ ਦੇ ਵਿੱਚ ਮੂਵ ਕਰਾ ਸਕਦੇ ਹਾਂ। ਠੀਕ ਹੈ ਨਾ, ਸੋ ਮਲਟੀਪਲੀਕੇਸ਼ਨ ਫੈਕਟਰ, ਸੋ ਇਸ ਦੇ ਵਿੱਚ ਕੀ ਹੈ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਆਪਾਂ ਜਿਹੜਾ ਆ ਮਲਟੀਪਲੀਕੇਸ਼ਨ ਫੈਕਟਰ ਆ ਕਿ ਜਿੰਨੇ ਨਿਊਟ੍ਰੋਨ ਬਣ ਰਹੇ ਆ ਉਨੇ ਨਿਊਟ੍ਰੋਨ ਜਿਹੜੇ ਆ ਅੱਗੇ ਮੂਵ ਕਰ ਰਹੇ ਆ ਅਗਲੇ ਸਟੈਪ ਦੇ ਵਿੱਚ। ਠੀਕ ਹੈ ਨਾ, ਕਿ ਕੋਈ ਐਕਸਟਰਾ ਨਿਊਟ੍ਰੋਨ ਜਿਹੜੇ ਬਣ ਰਹੇ ਆ ਉਹਨਾਂ ਨੂੰ ਆਪਾਂ ਉੱਥੇ ਅਬਜ਼ਰਵ ਕਰ ਰਹੇ ਹਾਂ ਜਾਂ ਉੱਥੇ ਉਹਨਾਂ ਨੂੰ ਕਿਲ ਕਰ ਰਹੇ ਹਾਂ ਜਾਂ ਕਿਤੋਂ ਵੀ ਜਿਹੜੀਆਂ ਬਾਉਂਡਰੀਜ਼ ਜਿਹੜੀਆਂ ਹੈਗੀਆਂ ਕੋਰ ਦੀਆਂ ਬਾਉਂਡਰੀਜ਼ ਉਹ ਤੋਂ ਆਪਾਂ ਉਹਨਾਂ ਨੂੰ ਰਿਮੂਵ ਕਰਾ ਦਿੰਦੇ ਹਾਂ। ਠੀਕ ਹੈ ਨਾ, ਹੁਣ ਆਪਾਂ ਮੇਨ ਗੱਲ ਇਹ ਹੈ ਕਿ ਜਿਹੜੇ ਇਹ ਕੰਟਰੋਲ ਕਿਸ ਤਰ੍ਹਾਂ ਕਰ ਸਕਦੇ ਹਾਂ ਨਿਊਟ੍ਰੋਨਸ ਨੂੰ ਜਿਹੜੇ ਸਾਡੇ ਕੋਲ ਅੰਦਰ ਬਣ ਰਹੇ ਆ। ਸੋ ਪਹਿਲਾ ਮੈਥਡ ਇਹ ਹੈ ਕਿ ਆਪਾਂ ਕੀ ਕਰਦੇ ਹਾਂ, ਕੰਟਰੋਲ ਰੋਡਸ ਜਿਹੜੀਆਂ ਆ ਉਹ ਨਿਊਕਲੀਅਰ ਕੋਰ ਦੇ ਵਿੱਚ ਇਨਸਰਟ ਕਰ ਦਿੰਦੇ ਹਾਂ। ਸੋ ਕੱਲ੍ਹ ਮੈਂ ਇੱਕ ਜਿਹੜੀ ਸਾਰੀ ਲਾਈਵ ਵੀਡੀਓ ਜਿਹੜੀ ਹੈ ਤੁਹਾਨੂੰ ਦਿਖਾਵਾਂਗਾ ਕਿ ਕਿਸ ਤਰ੍ਹਾਂ ਜਿਹੜੀਆਂ ਕਿ ਜਿਹੜੇ ਕੰਟਰੋਲ ਰੋਡਸ ਆ ਉਹ ਕਿਸ ਤਰ੍ਹਾਂ ਕੰਮ ਕਰਦੀਆਂ ਆ ਅਤੇ ਕਿਸ ਤਰ੍ਹਾਂ ਜਿਹੜੇ ਨਿਊਟ੍ਰੋਨ ਜਿਹੜੇ ਬਣ ਰਹੇ ਆ ਦੇ ਆਰ ਕੰਟੀਨਿਊਸਲੀ ਬੀਂਗ ਅਬਜ਼ਰਵਡ ਬਾਈ ਦਿਸ ਕੰਟਰੋਲ ਰੋਡ, ਕਿ ਜਿਹੜਾ ਸਾਡਾ ਨਿਊਕਲੀਅਰ ਜਿਹੜਾ ਚੇਨ ਰਿਐਕਸ਼ਨ ਆ ਅੱਗੇ ਪੂਰੀ ਤਰੀਕੇ ਦੇ ਨਾਲ ਮੂਵ ਕਰ ਸਕੇ। ਠੀਕ ਹੈ ਨਾ, ਸੋ ਇਸ ਕੇਸ ਦੇ ਵਿੱਚ ਕੀ ਕਰਦੇ ਹਾਂ ਕਿ ਆਪਾਂ ਦੇ ਕੋਲ ਬੋਰੋਨ ਜਾਂ ਕੈਡਮੀਅਮ ਦੀਆਂ ਜਿਹੜੀਆਂ ਮਟੀਰੀਅਲ ਹੈ ਉਹਦੀਆਂ ਆਪਾਂ ਹੈਵੀ ਥਿੱਕ ਮੈਟਰ ਜਿਹੜੀਆਂ ਰੋਡਸ ਆ ਉਹ ਬਣਾ ਕੇ ਆਪਾਂ ਨਿਊਕਲੀਅਰ ਕੋਰ ਦੇ ਵਿੱਚ ਇਨਸਰਟ ਕਰ ਦਿੰਦੇ ਹਾਂ। ਹੁਣ ਜਦੋਂ ਆਪਾਂ ਉਹ ਰੋਡਸ ਨੂੰ ਇਨਸਰਟ ਕਰਦਾਂਗੇ, ਸੋ ਵਿਚ ਆਰ ਐਕਸਟਰਨਲੀ ਕੰਟਰੋਲਡ, ਕਿ ਆਪਾਂ ਉਹਨਾਂ ਨੂੰ ਸੈੱਟ ਇਸ ਤਰ੍ਹਾਂ ਕਰਦੇ ਹਾਂ ਕਿ ਜਿਹੜਾ ਬਾਹਰੋਂ ਆਪਾਂ ਉਹਨਾਂ ਨੂੰ ਕੰਟਰੋਲ ਕਰ ਸਕਦੇ ਹਾਂ ਰੋਡਸ ਨੂੰ, ਕਿ ਜਦੋਂ ਅਸੀਂ ਚਾਹੀਏ ਉਹ ਰੋਡਸ ਨੂੰ ਪੂਰਾ ਦਾ ਪੂਰਾ ਅਸੀਂ ਕੋਰ ਦੇ ਅੰਦਰ ਇਨਸਰਟ ਕਰਕੇ ਰਿਐਕਸ਼ਨ ਨੂੰ ਸਟੋਪ ਕਰ ਸਕਦੇ ਹਾਂ। ਕਿਉਂਕਿ ਜਦੋਂ ਆਪਾਂ ਸਾਰੀਆਂ ਰੋਡਸ ਅੰਦਰ ਨਿਊਕਲੀਅਰ ਕੋਰ ਦੇ ਵਿੱਚ ਇਨਸਰਟ ਕਰਦੀ ਹਾਂ, ਉਸ ਕੇਸ ਦੇ ਵਿੱਚ ਕੀ ਹੈ ਕਿ ਜਿੰਨੇ ਵੀ ਨਿਊਟ੍ਰੋਨ ਜਿਹੜੇ ਆ ਅੰਦਰ ਬਣ ਰਹੇ ਆ ਉਹ ਸਾਰੇ ਦੇ ਸਾਰੇ ਬੋਰੋਨ ਅਤੇ ਕੈਡਮੀਅਮ ਰੋਡਸ ਉਹਨੂੰ ਅਬਜ਼ਰਵ ਕਰ ਲੈਣਗੀਆਂ, ਅਤੇ ਕੋਈ ਵੀ ਨਿਊਟ੍ਰੋਨ ਜਦੋਂ ਨਹੀਂ ਬਚੇਗਾ ਅੱਗੇ ਯੂਰੇਨੀਅਮ ਦੇ ਨਾਲ ਇੰਟਰੈਕਟ ਕਰਨ ਨੂੰ, ਅਤੇ ਆਪੇ ਜਿਹੜਾ ਸਾਡਾ ਚੇਨ ਪ੍ਰੋਸੈਸ ਆ ਉਹ ਸਟੋਪ ਹੋ ਜਾਏਗਾ। ਸੋ ਵੀ ਕੈਨ ਚੇਂਜ ਦੀ ਪੁਜੀਸ਼ਨ ਆਫ ਦੀਸ ਕੰਟਰੋਲ ਰੋਡਸ, ਕਿ ਆਪਾਂ ਕਿੰਨੀ ਜਿਹੜੀ ਐਨਰਜੀ ਦੇ ਜਿਹੜੇ ਜਿਹੜੀ ਆ ਲਿਬਰੇਟ ਕਰਨੀ ਹੈਗੀ ਆ ਜਾਂ ਕਿੰਨਾ ਕੁ ਟਾਈਮ ਆਪਾਂ ਉਹ ਚੇਨ ਪ੍ਰੋਸੈਸ ਜਿਹੜੀ ਆ ਆਪਾਂ ਚਲਾਉਣੀ ਹੈਗੀ ਹੈ। ਸੋ ਦਿਸ ਇਜ਼ ਵਨ ਆਫ ਦੀ ਮੈਥਡ ਕਿ ਜਿਹੜਾ ਆਪਾਂ ਕੰਟਰੋਲ ਰੋਡ ਨੂੰ ਐਕਸਟਰਨਲੀ ਕੰਟਰੋਲ ਕਰ ਸਕਦੇ ਹਾਂ। ਠੀਕ ਹੈ ਨਾ, ਨੋ ਇੱਕ ਯੂ ਲੁੱਕ ਐਟ ਦਿਸ, ਕਿ ਜਿਹੜਾ ਬੋਰੋਨ ਹੈ 5 ਐਟੋਮਿਕ ਨੰਬਰ ਹੈ, ਉਹ ਜਿਹੜੀਆਂ ਰੋਡਸ ਨੂੰ ਜਦੋਂ ਆਪਾਂ ਇਨਸਰਟ ਕਰਾਂਗੇ ਉਹ ਬੋਰੋਨ ਕੀ ਕਰਦਾ ਹੈ, ਉਹ ਨਿਊਟ੍ਰੋਨ ਨੂੰ ਅਬਜ਼ਰਵ ਕਰ ਲੈਂਦਾ। ਸੋ ਨਿਊਟ੍ਰੋਨ ਨੂੰ ਅਬਜ਼ਰਵ ਕਰਕੇ ਕੀ ਹੈ, ਸੋ ਲੀਥੀਅਮ ਅਤੇ ਹੀਲੀਅਮ ਦੇ ਵਿੱਚ ਕਨਵਰਟ ਹੋ ਜਾਂਦਾ। ਠੀਕ ਹੈ ਨਾ, ਹੁਣ ਤੁਸੀਂ ਦੇਖੋਗੇ ਕਿ ਇਸ ਪ੍ਰੋਸੈਸ ਦੇ ਵਿੱਚ ਕੋਈ ਵੀ ਨਿਊਟ੍ਰੋਨ ਜਿਹੜਾ ਹੈ ਉਹ ਨਹੀਂ ਬਣ ਰਿਹਾ। ਠੀਕ ਹੈ ਨਾ, ਕਹਿਣ ਦਾ ਮਤਲਬ ਕੀ ਹੈ ਕਿ ਇਹ ਜਿਹੜਾ ਨਿਊਟ੍ਰੋਨ ਬਣ ਰਿਹਾ ਸੀ ਉਹਨੂੰ ਆਪਾਂ ਕਿਲ ਕਰਤਾ, ਉਹ ਬੋਰੋਨ ਨੇ ਜਿਹੜਾ ਅਬਜ਼ਰਵ ਕਰਕੇ ਲੀਥੀਅਮ ਅਤੇ ਹੀਲੀਅਮ ਦੇ ਵਿੱਚ ਫੋਮ ਕਰਤਾ, ਜਿਹੜੀਆਂ ਕੁਝ ਵੀ ਨਹੀਂ ਕਰ ਸਕਦੇ ਰਿਐਕਟਰ ਕੋਰ ਦੇ ਵਿੱਚ। ਠੀਕ ਹੈ ਨਾ, ਸੋ ਇਸੇ ਤਰ੍ਹਾਂ ਹੀ ਕੈਡਮੀਅਮ ਵੀ ਜਿਹੜਾ ਆ ਉਹ ਵੀ ਅਬਜ਼ਰਵ ਕਰਕੇ ਕਿਸੇ ਹੋਰ ਐਲੀਮੈਂਟ ਦੇ ਵਿੱਚ ਕਨਵਰਟ ਹੋ ਜਾਂਦਾ ਹੈ। ਸੋ ਦਿਸ ਇਜ਼ ਵਨ ਆਫ ਦੀ ਮੈਥਡ ਕਿ ਜਿਹੜੀਆਂ ਬੋਰੋਨ ਅਤੇ ਕੈਡਮੀਅਮ ਦੀਆਂ ਰੋਡਸ ਆ ਉਹ ਨਿਊਟ੍ਰੋਨ ਨੂੰ ਅਬਜ਼ਰਵ ਕਰਕੇ ਉਹ ਆਪਾਂ ਚੇਨ ਰਿਐਕਸ਼ਨ ਨੂੰ ਕੰਟਰੋਲ ਕਰ ਸਕਦੇ ਹਾਂ। ਸੈਕਿੰਡ ਵੇ ਆਪਾਂ ਕੀ ਕਰਦੇ ਹਾਂ ਕਿ ਅਸੀਂ ਜਿਹੜਾ ਕੂਲੈਂਟ ਹੈਗਾ ਆ, ਕੂਲੈਂਟ ਜਿਹੜਾ ਕਿ ਜਿੰਨੀ ਐਨਰਜੀ ਜਿਹੜੀ ਆ ਉਹ ਫੋਮ ਹੋ ਰਹੀ ਆ ਉਹਨੂੰ ਆਪਾਂ ਅੱਗੇ ਕੂਲੈਂਟ ਦੇ ਥਰੂ ਟ੍ਰਾਂਸਫਰ ਕਰਦੇ ਹਾਂ। ਮੋਡਰੇਟਰ ਦੀ ਅਤੇ ਕੂਲੈਂਟ ਦੀ ਗੱਲ ਆਪਾਂ ਆਉਣ ਵਾਲੇ ਆਪਣੇ ਅਗਲੇ ਲੈਕਚਰਸ ਦੇ ਵਿੱਚ ਡਿਸਕਸ ਕਰਾਂਗੇ। ਸੋ ਬੋਰਿਕ ਐਸਿਡ ਜਿਹੜਾ ਹੈਗਾ ਆ H2BO3, ਸੋ ਇਹਦਾ ਐਗਜੈਕਟ ਫਾਰਮੂਲਾ ਤੁਸੀਂ ਚੈੱਕ ਕਰ ਲਿਓ। ਸੋ ਬੋਰਿਕ ਐਸਿਡ ਦੇ ਵਿੱਚ ਵੀ ਜਿਹੜਾ ਹੈ ਬੋਰੋਨ ਪ੍ਰੈਜੈਂਟ ਹੈਗਾ ਹੈ। ਸੋ ਜੇ ਆਪਾਂ ਇਹ ਬੋਰਿਕ ਐਸਿਡ ਨੂੰ ਕੂਲੈਂਟ ਦੇ ਵਿੱਚ ਮਿਕਸ ਕਰ ਦਈਏ, ਹੁਣ ਨਿਊਟ੍ਰੋਨ ਜਿਹੜੇ ਆ ਅੱਗੇ ਮੂਵ ਕਰਕੇ ਉਹ ਕੂਲੈਂਟ ਦੇ ਵਿੱਚ ਜਾਂਦੇ ਆ। ਠੀਕ ਹੈ ਨਾ, ਸੋ ਉਹ ਜਿਹੜੇ ਬੋਰੋਨਸ ਬੋਰਿਕ ਐਸਿਡ ਦੇ ਵਿੱਚ ਪ੍ਰੈਜੈਂਟ ਹੈਗੇ ਆ ਉਹ ਬੋਰਨ ਜਿਹੜੇ ਆ ਉਹ ਕੂਲੈਂਟ ਜਿਹੜਾ ਆ ਉਹਦੇ ਵਿੱਚ ਮਿਕਸਚਰ ਦੇ ਵਿੱਚ ਪ੍ਰੈਜੈਂਟ ਹੈਗੇ ਆ, ਅਤੇ ਉਹ ਜਿਹੜੇ ਬੋਰੋਨ ਆ ਇਟ ਦੇ ਆਰ ਬੀਂਗ ਅਬਜ਼ਰਵਡ ਬਾਈ ਦਿਸ
ਬੋਰਿਕ ਐਸਿਡ ਜਿਹੜੇ ਨਿਊਟ੍ਰੋਨ ਆ ਉਹ ਬੋਰਿਕ ਐਸਿਡ ਦੇ ਵਿੱਚੋਂ ਜਿਹੜੇ ਬੋਰੋਨ ਐਟਮ ਹੈਗੇ ਆ ਉਹਨਾਂ ਨੂੰ ਅਬਜ਼ਰਵ ਕਰਕੇ ਉਹ ਆਪਾਂ ਨਿਊਟ੍ਰੋਨ ਦਾ ਜਿਹੜਾ ਨੰਬਰ ਆ ਉੱਥੋਂ ਕੰਟਰੋਲ ਕਰ ਸਕਦੇ ਹਾਂ। ਸੋ ਦਿਸ ਇਜ਼ ਅ ਸੈਕਿੰਡ ਵੇ ਕਿ ਆਪਾਂ ਜਿਹੜਾ ਬੋਰਿਕ ਐਸਿਡ ਆ ਉਹਨੂੰ ਕੂਲੈਂਟ ਦੇ ਵਿੱਚ ਮਿਕਸਚਰ ਕੂਲੈਂਟ ਦੇ ਵਿੱਚ ਮਿਕਸ ਕਰਕੇ ਵੀ ਆਪਾਂ ਜਿਹੜਾ ਨਿਊਟ੍ਰੋਨ ਦਾ ਨੰਬਰ ਆ ਉਹਨੂੰ ਘਟਾ ਸਕਦੇ ਹਾਂ। ਸੋ ਦਿਸ ਇਜ਼ ਵੈਰੀ ਇੰਪੋਰਟੈਂਟ ਟੋਪਿਕ। ਸੋ ਆਉਣ ਵਾਲੇ ਲੈਕਚਰ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਿ ਕਿਸ ਤਰ੍ਹਾਂ ਜਿਹੜਾ ਆ ਆਪਾਂ ਨਿਊਟ੍ਰੋਨ ਦੀ ਐਨਰਜੀ ਨੂੰ ਜਿਹੜਾ ਆ ਉਹ ਸਲੋ ਡਾਊਨ ਕਰ ਸਕਦੇ ਹਾਂ ਐਂਡ ਵਟ ਇਜ਼ ਦੀ ਰੋਲ ਆਫ ਮੋਡਰੇਟਰਸ। ਠੀਕ ਹੈ, ਥੈਂਕ ਯੂ, ਸਟੇ ਹੈਲਦੀ, ਕੀਪ ਇਨ ਟੱਚ।